बस ठीक है हाँ सर प्लीज सर मैं प्लीज ਤਾਲੂ ਵਾਲੀਆ ਮੇਰੇ ਸਾਥੀ ਵਿੱਕੀ ਬਟੇਰਾ ਜੀ ਆ ਸਾਡੇ ਖੰਨੇ ਸ਼ਹਿਰ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਰਾਜ ਮੋਟੋ ਸਟਾਰ ਜਿਹੜੇ ਕਿ ਰਾਜ ਐਗਰੋਏਟਸ ਵਾਲਿਆਂ ਨੇ ਜੀ ਟੀ ਰੋਡ ਖੰਨਾ ਲਾਹੌਰ ਦੇ ਨੇੜੇ ਪ੍ਰਿਸਟਾਈਨ ਮਾਲ ਦੇ ਕੋਲ ਜਾਵਾ ਦੇ ਮੋਟਰਸਾਈਕਲ ਦੀ ਏਜੰਸੀ ਦਾ ਉਦਘਾਟਨ ਕੀਤਾ ਆ ਉਹਨਾਂ ਤੋਂ ਜਾਣਦੇ ਹਾਂ ਨਾਲ ਸਾਡੇ ਬਹੁਤ ਹੀ ਮਾਣਯੋਗ ਪੀਟੀਲ ਸਾਹਿਬ ਨੇ ਓਨਰ ਰਾਜ ਜੀ ਨੇ ਉਹਨਾਂ ਦੇ ਬੇਟੇ ਅਤੇ ਹੋਰ ਸਾਡੇ ਸ਼ਹਿਰ ਦੇ ਮੋਹਤਬਰ ਬੰਦੇ ਵੀ ਨੇ ਆ ਪਹਿਲਾਂ ਤਾਂ ਉਹਦਾ ਕੰਗਰੈਚੁਲੇਟ ਕਰਦੇ ਹਾਂ ਸਰ ਬਹੁਤ ਬਹੁਤ ਮੁਬਾਰਕਾਂ ਜੀ ਥੈਂਕ ਯੂ ਜੀ ਥੈਂਕ ਯੂ ਸਾਰਿਆਂ ਦਾ ਜਿੰਨੇ ਵੀ ਮੇਰੇ ਵੀਰ ਭਰਾ इस खुशी के मौके पर यह मेरे नाल खड़े ने सारे का बहुत बहुत धन्यवाद तहे दिलों बहुत बहुत शुक्रिया साढ़े नाल जतेंद्र वकील जी भी ने जतेंद्र जी देखा वै कि बहुत ज़्यादा बाइक लवर्स होंगे ने उन्होंने लिए समझ लो शहर एक मील का पत्थर साबित होगा है ये बारे की कहना चाहो सब तो पहला विक्की बटेरा जी वालिया जी धमान साहब थोड़ा थोड़े चैनल का बहुत बहुत धन्यवाद और सब तो पहला मैं साढ़े बड़े वीर पुष्कर राज जी उन्होंने बेटे मिट्टू जी लख लख बधाइया दिना उन्होंने नवा काम शुरू किया क्योंकि आप सारे जानते हैं वो पहला भी शहर के उगे उद्योगपति ने वधिया इंडस्ट्रियलिस्ट ने कामयाब और ये भी उन्होंने जो उपराला एक ये जिथे इन्होंने बिजनेस शुरू किया उत्थे शहर के अच्छ मैं समझना बड़ी खुशी की लहर है क्योंकि जोड़े भी बाइक पसंद लोग ने यह जोड़ा बाइक जावा मोटरसाइकिल है 30-35 साल पहला असी भी चलाया होया असी भी बाइक पसंद लोगों के लिए आने हारले भी मैं रखा हुआ पर यह जो मोटरसाइकिल मैं देखा है एक तो क्वालिटी पक्षों बहुत वधिया लग्या मैं दूसरी गल रेट भी जो बहुत जायज रखा हुआ 2-2.5 लाख रुपया मामूली जी जिन्हें ये फीचर ने मामूली जी गल है और जिन्हें भी अज नौजवान ने खन्ने दे और मैं देख रहा बहुत उन्होंने भी उत्साह और बहुत भारी यदि सेल होगी सारियां परिवार को सारे मेरे वालों बहुत बहुत बधाई थैंक यू जी सर जावा के जिहड़े रिप्रेजेंटेटिव ने प्लीज़ आओ सर असी देखिया वे कि जिम्मे अपने इतने पुलिस थोड़े जे इतने बहुत ज़्यादा साढ़े शहर के भी बाइक लवर्स ने मुंडे बहुत ज़्यादा इनू चलाना पसंद करते हैं जिम्मे रॉयल एनफील्ड का एक अलग मुकाम है तो जावा यहो जे की फीचर्स ने कि जो आप कही कि नौजवानों की यह भी पहली पसंद बन सकता है सर एक तो सारे का बहुत बहुत वेलकम है ना सर बहुत वधिया लगे सारे उरे आए हैं है ना ओपनिंग ते अज तो सर ये बाइक की खासियत एक तो 1929 मॉडल है ना जी विंटेज बाइक आ पहला फादर साहब होनी दादा जी होनी बहुत लाइक करते इस चीज़ को है ना पंजाब के लोगों का टेस्ट बनया हुआ तो हूँ ये दोबारा 2019 दोबारा लॉन्च हुई है कंपनी जाको सलवाकिया ब्रांड है यूरोप का है ना जी तो मैनुफैक्चरिंग इंडिया च इंदौर च तो बाइक डबल सलंसर आ जी BS6 आ तो 6 गेयर ने जी ये बड़ी यदि पिकअप आते विंटेज बाइक आ जी जी नवे नौजवानों तो बहुत पसंद आ रही है अट्रैक्ट कर सकती है थैंक यू सर थैंक यू जी थैंक यू असी देखिए कि अलग अलग जिहड़े साडे इत्थे रोड लवर्स ने वो भी आए हुए हैं आओ देखते हैं सर प्लीज साडे नाल रोड लवर जिवें आपां कहिंदे आं कि बाइक लवर्स ने वो भीर मेरे ने आओ इन्हां तो जानते हैं सर देखिए अलग अलग बाइक्स का तुसीं तां टेस्ट नहीं लाना बिकॉज यू आर रॉडीज टाइप ऑफ बाइकर्स तो जावा नूं लैके तुहानूं की लगता कि इहदा फ्यूचर है जिहड़ा कितना अच्छा जावा इट्स अ कंप्लीट लैगेसी है इह अपने आप दे विच बहुत ज़्यादा पुरानी कंपनी है हूँ इन्होंने B6 ए लॉन्च कर बहुत ज़्यादा इंजन रिफाइन करता पहला जिम्मे 2 स्ट्रोक से हूँ इन्होंने 4 स्ट्रोक कर दिता गया पिकअप वाइज बहुत ज़्यादा रिफाइन कर दिता गया तो एक अपने आप एक एंटीक चीज़ है ये वास्ते जिन्ना अच्छे लफ्ज गए जाने उन्ने घट ने ठीक है सर थैंक यू बाकी उन्होंने क्या क्या लिगेसी है ये चीज़ की वेलकम साढ़े चैनल तो देखे सर भी बहुत ओल्ड बाइकर ने यह चीज़ को काफ़ी चेर तो चला रहे हो सर क्योंकि आप भी जिम्मे पहला भी चीज़ दसा कि अपने हाथ विंटेज चीज़ है एक एंटीक चीज़ है तुम ये बारे की कहना चाहोगे जावा बारे जावा जी देखो बहुत पुरानी चीज़ हैगी है एक्चुअली कल्चर जोड़ा है बुलेट तो जावा का ही सी उस तो बाद होर बहुत कंपनियां आ गई है स्टार्टिंग जी है दो ही बाइक से जावा जजदी बुलेट बस ये स्टार्टिंग जी है जिन्हें भी अभी देख रहे हो साडे क्लब है हरेक की स्टार्टिंग या जावे तो आ या बुलेट तो आ चाहे कोई अच्छे डुकाटी चक्की फिर चाहे कोई हारले चक्की फिर चाहे कोई भी चक्की फिर बाइक बेसिक जो स्टार्टिंग हैगी है सारे की बुलेट तो जावा तो सर थोड़े हिसाब से होर कि चीज़ है जी कि बाइकर्स को अट्रैक्ट करूगी कि आप जावा ये ब्रांड को होर ज़्यादा प्रमोट कर सकिए भाजी जी ये चीज़ पुरानी होने करके ना इंटीक जी हैगी सोहना भी लगता लुक हैगी बाकी जिदा
ਸਪੀਡਿੰਗ ਵੀ ਵਧੀਆ ਹੈਗੀ ਆ, ਰੇਟ ਵੀ ਜੈਨੂਨ ਹੈਗਾ, ਬਾਕੀ ਚੋਇਸ ਹੈਗੀ ਆ ਜੀ, ਇਹਦੀ ਪਸੰਦ ਇਹ ਹੈਗੀ ਆ, ਉਹ ਇਹੀ ਲੈ ਜੀ। ਥੈਂਕ ਯੂ ਜੀ। ਸਾਡੇ ਨਾਲ ਹੋਰ ਵੀ ਬਾਈਕਰ ਭਾਈ ਖੜੇ ਨੇ, ਸਰ ਵੈਲਕਮ ਜੀ। ਠੀਕ ਹੈ ਭਾਈ, ਤੁਸੀਂ ਹਰੇਕ ਟਾਈਪ ਦਾ, ਕਿਉਂਕਿ ਤੁਹਾਡੀ ਰੇਟ ਹੈ ਤੁਹਾਡਾ ਫੀਲਡ ਹੈ, ਤਾਂ ਤੁਸੀਂ ਟੇਸਟ ਕਰਦੇ ਹੋ, ਤੁਹਾਡੇ ਹਿਸਾਬ ਨਾਲ ਯੂਥ ਦੇ ਵਿੱਚ ਇਹਦੇ ਪ੍ਰਤੀ ਕਿੰਨਾ ਕੁ ਕਰੇਜ਼ ਹੈ ਜਾਵੇ ਨੂੰ, ਕਿ ਲੋਕ ਰੋਇਲ ਐਨਫੀਲਡ ਇੱਕ ਵਾਰੀ ਡਿਸਾਈਡ ਕਰਕੇ ਇਹਦੇ ਨਾਲ ਕੀ ਕੰਪੈਰੀਜ਼ਨ ਕਰਾਂਗੇ ਆਪਾਂ? ਜਾਵਾ ਦੇਖੋ ਸਰ, ਬਹੁਤ ਹੀ ਟਾਈਮ ਬਾਅਦ ਅਤੇ ਮਾਰਕੀਟ ਦੇ ਵਿੱਚ ਦੁਬਾਰਾ ਤੋਂ ਰੀਲੌਂਚ ਹੋਇਆ ਹੈਗਾ, ਅਤੇ ਜਿਹੜੀ ਇਹਦੀ ਬਿਲਡਅਪ ਕੁਆਲਿਟੀ ਆਪਾਂ ਜੇ ਕੰਪੈਰੀਜ਼ਨ ਕਰਦੇ ਹਾਂ ਰੋਇਲ ਫੀਲਡ ਨਾਲ, ਕੰਪੈਰੀਟਿਵ ਕਰਦੇ, ਅਤੇ ਮੈਨੂੰ ਬੈਟਰ ਲੱਗਦਾ ਹੈਗਾ ਇਹ, ਇਹਨਾਂ ਦੀ ਬਿਲਡਅਪ ਕੁਆਲਿਟੀ ਹੈ, ਇਹਨਾਂ ਦੀ ਕਲਰ ਸਕੀਮ ਹੈ, ਅਤੇ ਇਹਨਾਂ ਦੀ ਲੁੱਕ ਹੈਗੀ ਹੈ, ਅਤੇ ਇਹਨਾਂ ਦੀ ਜਿਹੜੀ ਰਾਈਡਿੰਗ ਹੈ ਬੜੀ ਕੰਫਰਟੇਬਲ ਹੈ, ਥੋੜ੍ਹਾ ਐਸ ਕੰਪੇਅਰ ਟੂ ਦੇਖੀਏ ਤਾਂ ਜ਼ਿਆਦਾ ਹਲਕਾ ਜਿਹਾ ਲਾਈਕ ਰੋਇਲ ਫੀਲਡ ਨਾਲ ਥੋੜ੍ਹਾ ਡਾਊਨ ਹੈ, ਬਟ ਇਹਦੇ ਵੀ ਬਹੁਤ ਅੱਛੇ ਬੈਨੀਫਿਟਸ ਨੇ, ਲੌਂਗ ਰਾਈਡ ਵਾਸਤੇ ਬੜਾ ਕੰਫਰਟੇਬਲ ਬਾਈਕ ਹੈ, ਅਤੇ ਯੂਥ ਵਿੱਚ ਹੌਲੀ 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 ਇਹਦਾ ਬੜਾ ਕਰੇਜ਼ ਵੱਧਦਾ ਜਾ ਰਿਹਾ ਹੈਗਾ, ਹੁਣ ਜਾਵਾ ਨੇ ਪੂਰੀ ਇੰਡੀਆ ਦੇ ਵਿੱਚ ਹੌਲੀ ਹੌਲੀ ਮਾਰਕੀਟ ਕੈਪਚਰ ਕਰਨੀ ਸ਼ੁਰੂ ਕਰ ਦਿੱਤੀ, ਕੰਨੇ ਵਰਗੇ ਸ਼ਹਿਰ ਦੇ ਵਿੱਚ ਜਾਵਾ ਨੇ ਸ਼ੁਰੂ ਕਰਨਾ, ਤੋਂ ਯੂਥ ਦੇ ਵਿੱਚ ਕਿਤੇ ਰਾਈਡਿੰਗ ਕਮਿਊਨਿਟੀ ਪਤੀ ਜਾ ਰਹੀ ਹੈ, ਹੌਲੀ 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 ਬੜਾ ਹੀ ਪਾਪੂਲਰ ਕਲਚਰ ਹੁੰਦਾ ਜਾ ਰਿਹਾ ਰਾਈਡਿੰਗ ਕਲਚਰ ਦੇ ਵਿੱਚ, ਪਹਿਲਾਂ ਬੜੇ ਸ਼ਹਿਰ ਵਿੱਚ ਦੇਖਦੇ ਸੀਗੇ ਲੋਕ ਰਾਈਡਰਸ ਹੁੰਦੇ ਸੀਗੇ, ਹੁਣ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਵੀ ਰੀਜਨਲ ਲੈਵਲ ਦੇ ਉੱਪਰ ਰਾਈਡਿੰਗ ਜਿਹੜੀ ਕਮਿਊਨਿਟੀ ਵੀ ਵੱਧਦੀ ਜਾ ਰਹੀ ਹੈ, ਅਤੇ ਓਬਵੀਅਸਲੀ ਹੁਣ ਬਹੁਤ ਜ਼ਿਆਦਾ ਲਾਈਕ ਯੂਥ ਨੂੰ ਇੱਕ ਅਲਟਰਨੇਟਿਵ ਮਿਲ ਗਿਆ, ਅਲਟਰਨੇਟਿਵ ਮਿਲ ਗਿਆ, ਅਲਟਰਨੇਟਿਵ ਬਹੁਤ ਜ਼ਿਆਦਾ ਲੋੜ ਸੀ, ਰੋਇਲ ਫੀਲਡ ਬੜੀ ਮੋਨੋਪੋਲੀ ਮਾਰਕੀਟ ਸੀ, ਠੀਕ ਹੈ ਨਾ, ਜੋ ਵੀ ਪ੍ਰੋਬਲਮ ਆ ਰਹੀ ਸੀ ਕਦੀ ਸ਼ਾਇਦ ਕੰਪਨੀ ਨੂੰ ਧਿਆਨ ਦੇ ਰਹੀ ਹੈ ਨਹੀਂ ਦੇ ਰਹੀ, ਹੁਣ ਨਾ ਚਾਹੁੰਦੇ ਹੋਏ ਵੀ ਰੋਇਲ ਫੀਲਡ ਨੂੰ ਇੱਕ ਕੰਪੀਟੀਟਰ ਮਿਲ ਗਿਆ, ਕੰਪੀਟੀਟਰ ਮਿਲ ਗਿਆ, ਤਾਂ ਧਿਆਨ ਦੇਣਾ ਪੈਣਾ, ਕੁਆਲਿਟੀ ਉੱਪਰ ਧਿਆਨ ਦੇਣਾ ਪੈਣਾ। ਥੈਂਕ ਯੂ ਸਰ, ਥੈਂਕ ਯੂ ਜੀ। ਜਿਵੇਂ ਕਿ ਆਪਾਂ ਦੇਖਿਆ ਸਰ ਵੀ ਅੱਜ ਰਾਜ ਮੋਟਰ ਕੰਪਨੀ ਵੱਲੋਂ, ਇੱਕ ਰਾਜ ਐਗਰੋਏਟਸ ਵਾਲਿਆਂ ਵੱਲੋਂ ਇੱਕ ਨਵੇਂ ਹੋਰ ਸ਼ਹਿਰ ਦੇ ਵਿੱਚ ਵੈਂਚਰ ਦਿੱਤਾ ਗਿਆ ਵਾ, ਅਤੇ ਅਸੀਂ ਵੀ ਸਾਡੇ ਨਾਲ ਬਹੁਤ ਸ਼ਹਿਰ ਦੇ ਮੰਨੇ ਪਰਮੰਨੇ ਯੂਨਾਈਟਿਡ ਸਿੱਖ ਔਰਗਨਾਈਜੇਸ਼ਨ ਦੇ ਮੈਂਬਰ ਸਾਹਿਬਾਨ, ਇੱਥੇ ਦੇ ਡਿਸਟ੍ਰਿਕਟ ਹੈਡ ਗਗਨ ਜੀ ਵੀ ਆ ਚੁੱਕੇ ਨੇ ਸਾਡੇ ਕੰਨੇ ਦੇ ਸਿਕਿਉਰਟੀ ਦੇ, ਕੀ ਹਾਲ ਹੈ ਸਰ? ਸਰ ਬਹੁਤ ਅੱਜ ਮੁਬਾਰਕ ਦੇਣਾ ਸ਼ਹਿਰ ਦੇ ਲਈ, ਤੁਸੀਂ ਵੀ ਵੈਸੇ ਵੀ ਇਹੋ ਜਿਹੇ ਕੰਮਾਂ ਦੇ ਵਿੱਚ ਅਲੱਗ ਅਲੱਗ ਟਾਈਪ ਨਾਲ ਜੁੜੇ ਹੋਏ ਹੋ, ਅੱਜ ਕੀ ਕਹਿਣਾ ਚਾਹੋਗੇ ਇਸ ਮੁਬਾਰਕ ਮੌਕੇ ਦੇ? ਇਟਸ ਗੁੱਡ, ਸ਼ਹਿਰ ਦੇ ਵਿੱਚ ਯੂਥ ਦੇ ਲਈ ਨਵਾਂ ਇੱਕ ਬਾਈਕਿੰਗ ਸ਼ੋਰੂਮ ਖੁੱਲ੍ਹਿਆ, ਔਰ ਅੱਜ ਕੱਲ੍ਹ ਲੋਕਾਂ ਨੂੰ ਐਡਵੈਂਚਰਸ ਬਾਈਕਿੰਗ ਦਾ ਸ਼ੌਂਕ ਹੈ ਲੋਕਾਂ ਨੂੰ, ਯੂਥ ਨੂੰ ਆਪਣੀ ਹੈਲਥ ਵਧੀਆ ਮੇਨਟੇਨ ਕਰਕੇ ਅੱਛੀ ਬਾਈਕਸ ਲੈਣੀ ਚਾਹੀਦੀਆਂ, ਔਰ ਸਾਡਾ ਸ਼ਹਿਰ ਵੀ ਅਪਗ੍ਰੇਡ ਹੋ ਰਿਹਾ, ਕੰਗਰੈਚੁਲੇਸ਼ਨ ਸਾਰਿਆਂ ਨੂੰ, ਮੁਬਾਰਕਾਂ। ਓਕੇ, ਥੈਂਕ ਯੂ ਜੀ। ਸਾਰਿਆਂ ਦੀ ਆਪਾਂ ਦੇਖਿਆ ਵਿਚਾਰ ਬਹੁਤ ਅੱਛੇ ਨੇ, ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਚੀਜ਼ ਹੈ ਜਿਹੜੀ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਕਰੇ, ਅਤੇ ਜਿਹੜਾ ਯੂਥ ਹੈ ਯੂਥ ਦਾ ਟੇਸਟ ਬਣ ਕੇ ਇਹ ਚੀਜ਼ ਡਿਵੈਲਪ ਹੋਵੇ, ਸਾਡੇ ਨਾਲ ਇੱਕ ਰਾਈਡਰ ਹੋਰ ਆਏ ਨੇ, ਵੈਲਕਮ ਸਰ ਸਾਡੇ ਚੈਨਲ ਦੇ ਜੀ, ਅਤੇ ਸਰ ਛੋਟੇ ਹਿਸਾਬ ਦੇ ਨਾਲ ਜਾਵਾ ਯੂਥ ਨੂੰ ਕਿਵੇਂ ਅਟਰੈਕਟ ਕਰੂਗਾ, ਅਤੇ ਯੂਥ ਇਹਦੇ ਵੱਲ ਕਿਵੇਂ ਜ਼ਿਆਦਾ ਹੋਊਗਾ? ਦੇਖੋ ਜੀ, ਮੈਂ ਜਾਵਾ ਜੈਡੀ ਕਲੱਬ ਪੰਜਾਬ ਤੋਂ ਬਿਲੋਂਗ ਕਰਦਾ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ, ਮੈਂ ਬਠਿੰਡੇ ਤੋਂ ਇੱਥੇ ਆਇਆ ਸਪੈਸ਼ਲ, ਸਾਡੇ ਆਪਣਾ ਭਾਈਚਾਰੇ ਨੇ ਸਾਨੂੰ ਬੁਲਾਇਆ। ਠੀਕ ਹੈ ਜੀ। ਇਹ ਸਾਡੇ ਗਰੁੱਪ ਦੇ ਐਡਮਿਨ ਸਾਹਿਬ ਹੈਗੇ ਨੇ। ਓਕੇ, ਠੀਕ ਹੈ ਨਾ ਜੀ। ਸਾਨੂੰ ਜਿਹੜੇ ਪੁਰਾਣੇ ਬੇਟੇ ਬਾਈ ਦਾ, ਉਹਨਾਂ ਅਸੀਂ ਉਹਨਾਂ ਨੂੰ ਚਲਾ ਰਹੇ ਹਾਂ ਜੀ ਵੀ। ਓਕੇ, 1960 ਤੋਂ ਲੈ ਕੇ 1970 ਦੇ ਬਾਈਕ ਸਾਡੇ ਵਿੱਚ, ਔਰ ਉਹ ਇੰਨੀ ਕੁ ਰਿਲਾਇਬਲ ਨੇ, ਕੰਫਰਟੇਬਲ ਨੇ, ਈਜ਼ੀ ਟੂ ਯੂਜ਼ ਨੇ। ਜਿਹੜੀ ਹੁਣ PS6 ਟੈਕਨੋਲੋਜੀ ਆਈ ਹੈ ਜਾਵਾ ਦੇ ਵਿੱਚ, ਉਹ ਇਸ ਬਾਈਕ ਨੂੰ ਹੋਰ ਵੀ ਅੱਗੇ ਲੈ ਕੇ ਜਾ ਰਹੀ ਹੈ। ਕੰਗਰੈਚੁਲੇਟ ਕਰਦੇ ਹਾਂ, ਤੇ ਨਵੇਂ ਯੂਥ ਲਈ ਨਵਾਂ ਇੱਕ ਟਿਕਾਣਾ ਬਣ ਚੁੱਕਿਆ ਵਾ ਬਾਈਕਰਸ ਲਈ। ਮੈਂ ਹਰਪ੍ਰੀਤ ਆਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, ਥੈਂਕ ਯੂ ਵੈਰੀ ਮਚ।